परमेश्वर के बाबत विचार साझे किए ने और मालक अगे बेनती की है भी मालक जी जे तुसी मेरे मित्र हो फिर मैनू विचार होना जे तू मित्र असाढ़ा एक पौरी ना विछोड़ मालक जी होरा मात्र समय वास्ते भी फिर तू मैनू अपने को विछोड़ना बस मेरे अंदर एक तड़प है कि केड़ा वेला होवे तो मैनू तेरा दीदार हो जाए
और वेखो कमाल दी बात, उदा दीदार जेड़ा है हजूरी अंदर बैठ के भी हो सकता है, उदा दीदार मैदाने जग विच भी हो सकता है। हजूरी दे अंदर दर्शन करन वाले बड़े मिलणगे, पर मैदाने जग विच दर्शन करन वाला उन्हां दी गिणती करोगे ते किन्ने कौणगे जी। जे मैं अज दे दिन दी बात करां ते तवारीख दे अंदर 21 नाम आउंदा है, अज दे दिन दी तवारीख दी जे आपां गल करिए ना ते उस तवारीख दे विच इक्को ही नाम आउंदा है और वो है महासिंह। महासिंह ओ गुरु का सिख है जिन्हें मुक्तसर दी जंग विच सब तो अखीर च सवास छड्डे, और छड्डे भी किथे, गुरु की गोद विच। उस गुरु के सिख ने गुरु दा दीदार करदे होए, गुरु दे नाल गलबात करदे होए, अपनी ते गुरु दी सिखी दे बाबत गंड पक्की करदे होए अपने सवाल छड़ दे। देखो कि गुरु का सिख मैदाने जंग दे विच भी गुरु का दीदार करता है और गुरु नूं दीदार बख्शता है, ते सिख दे वास्ते गुरु का दर्शन हो जाना सफल जीवन की निशानी है। एक बेनती है, जे असी भी चाहते हाँ भी साडा जीवन भी सफल हो गए ते जीवन दे अंदर एक बार जतन जरूर करिए, एक ओंकार तो लैके तन मन दीवे हरिया तक तन गुरु ग्रंथ साहिब जी की बाणी का आप सहज पाठ करिए, आप गुरु ग्रंथ साहिब का दीदार करिए, एक ओंकार तो शुरू करिए और तन मन दीवे हरिया वाली अवस्था तक पहुंचिए। कीर्तन उपरंत अज आप जी ने पट्टी बाणी दे अगले अखरां दे नाल संबंधित शब्दां दा पाठ सरवणी कीता है। हुण अगला जिहड़ा अखर है, एक ते अखर है नूना, बाणी दे अंदर दो अखर आउंदे ने जिहड़े बोलणे बड़े औखे ने, एक नन्ना ते इक ञञा। जो असी 35 अखर च बोलते हैं ना उत्थे भी ये अखर बड़िया बड़िया नूं उड़ा लेते हैं भी ये अखर किवें बोलने ने पता ही नहीं। तो सतगुरु ने वचन किया एक ते अखर है कि नंगा और उस तो अगला अखर है कक्का, ते फिर उस तो अगला अखर है खखा। हुण सतगुरु पातशाह जी ने नंगे अखर द्वारा की सानू सुनेहा बख्शिश किया। मालक ने जे मनुख उस अकाल पुरख का ज्ञान प्राप्त कर लिया, रब जी दे दर दी रब जी दे घर दी सोझी प्राप्त कर लेगा, असल विद्वान वो है। देखो दुनियावी पुस्तकां पढ़ लैनिया इन्नी विद्वता कि बंदे नूं विद्वता का अहंकार ही हो जाए। नानक जी नूं बड़े मिले, एक ते नानक जी नूं व्यक्ति ऐसा मिलिया जिहड़ा ना लाइब्रेरी नाल लैके तुरदा है, लाइब्रेरी नाल लैके तुरदा है, जिथे जांदा है विचार करदा है। शर्त इक्को ही है भी जे तुसीं हार गए अपनियां सारियां किताबां मेरे गड्डे ते रख लैणियां, ते जे मैं जित गया तुहाडियां किताबां लै जाऊं, ते जे मैं हार गया अपनियां सारियां दे जाऊं। ते बंदा किसी कोल हारिया ही नहीं। जे उस व्यक्ति नूं हराया तां केवल नानक सतगुरु जी ने हराया। और उस श्लोक आसा की वार दे अंदर विच दर्ज है, पाचक कहिंदे ने भाई पुरखा जे आपां
जिन्ने स्वास ने हर एक स्वास अकीरले स्वास तक बंदा पढ़ता रहेगा। ठीक है जी, जिन्नी उम्र है सारी उम्र बंदा पढ़े, सालों साल पढ़े, महीनों बदी पढ़े, पर मालक ने ते एक गल पुछनी है भी तू नाम जपया, तेन कहा भी गोबिंद मिलन की रे तेरी बरिया, तेन एक गल समझ आई सी ना, अवर काज तेरे कित ना काम। फिर तू जिनी पढ़ाई की थी, सदा हंकार ही खटिया, तेरी कौमे ते गई नहीं, ते जो हंकार ही नहीं गया फिर विधवता कादी होई। एक होर बेनती करा जी, सब ने बाणी च वचन कीता, विद्या विचारी ता परोपकारी। विद्या विचारन दा लाभ ता है, विद्या पढ़न दा लाभ ता है, जे विद्या पढ़न तो बाद विचारन तो बाद जीवन दे अंदर परोपकार दी भावना आ गई, जे जीवन च परोपकार ही नहीं आया। फिर कई बार मां बाप कह दिंदे हैं, तू इन्नी पढ़ाई की है, तेरी पढ़ाई कितने गिटिया च गई है, भाव की विद्या दे प्राप्त की है पर अकल तेन माथा भी नहीं, तो फिर वो विद्या पढ़ी का कोई फायदा ना पाया। तो सतगुरु गुरु नानक साहब सच्चे पातशाह जी ने कहा, मना तू क्यों भुल गया कि असल विद्वान कौन है, असल पंडित कौन है। तो सतगुरु ने बचन किया, नंगा ज्ञान बुझे जे कोई, पढ़िया पंडित सोई। हम तो एक चीज होर देखो, पंडित कहते ने विद्वान, इतने सतगुरु एक पंडित दी जब बहुते पंडित की गल कर रहे हैं, सानू कैसे पता लगे एक पंडित की गल कर रहे सतगुरु जब बहुते पंडित की बात कर रहे। फिर वो सू व्याकरण के नेम भी थोड़े बहुत समझने पैणगे, इतने पंडित का तत्ता औंकड़ के नाल है। एक दी बात है भी वो एक विद्वान है, पढ़िया पंडित सोई, केड़ा पाशा नंगे ज्ञान बुझे जे कोई, जे कोई रब के घर के ज्ञान बुझ ले, रब के घर के भेद न समझ ले। ऐसे करके ना बाणी के अंदर एक होर वचन आया, जो प्राणी, देखो जो प्राणी जात पात मेरे मालिक ने तरजीह नहीं दी ना, मालिक ने जो प्राणी औरत भी हो सकती है, मर्द भी हो सकता है, ती भी हो सकती है, भैन भी हो सकती है, भरा भी हो सकता है, पुत्र भी हो सकता है। अच्छा उम्र की भी कोई बात नहीं, छोटी उम्र का भी हो सकता है, वड्डी का भी हो सकता है। जो प्राणी गोबिंद त्यावै, जिहड़ा भी गोबिंद नूं त्यावेगा, उस गोबिंद नूं जपेगा, उस गोबिंद दीआं बातां नूं समझेगा, पढ़िया अणपढ़िया परमगत पावे, उह उच्ची आत्मक अवस्था दा मालक बण जाएगा। भावें दुनियावी तौर ते पढ़िया भावें अणपढ़िया, इह ते ज्ञान ऐसा है रब्बी बाणी दा, इहनूं ते पढ़े लिखे भी सिद्धदा कर दे। जिहड़ा इस ज्ञान नूं समझण लग पैंदा है ना जी, वो कहते मेरी विद्या ते कख भी नहीं, दादा जी मैं ते कख भी नहीं पढ़िया। इस हिसाब दे नाल जो बातां तुसीं समझाउंदे हो, तो सतगुरु ने वचन कीता वह पंडित है। हुण उहदी एक निशानी विद्वान दी होर भी मेरे मालक ने दसी, जिहड़ा रब्बी बाणी दे ज्ञान नूं बुझदा है ना, फिर उहदी एक निशानी होर भी की है, ते वह निशानी की है, सर्व जीवां में को जाने, वो सारे जीवां दे एक परमेश्वर की जोत समझदा है। आपां जदों आनंद कारज होंदे आ, चार लावां का पाठ पढ़िया जाता है, तो मेरे मालिक ने वचन किया ना, अंतर बाह हर प्रभ एको मिल कर जन मंगल गाए, नानक दूजी लाम चलाई आनंद शब्द बजाए। देखो ये बात है, जिन्हें अपने अंदर भी जान लिया बाकियों से भी जान गया। हो सकता है आनंद कारजां दे दौरान मैं लावां दा पाठ ना ही सुनिया होवे,
ਬਾਲਕ ਕਹਿੰਦਾ ਮੈਂ ਤੈਨੂੰ ਨੇੜੇ ਲੈ ਆਉਂਦਾ। ਕਿੰਨੀ ਨੇੜੇ ਲੈ ਕੇ ਆਉਂਦੇ ਸਤਿਗੁਰੂ? ਪਾਤਸ਼ਾਹ ਕਹਿੰਦੇ ਵੀ ਸੋਹਰੇ ਦੀ ਬਾਣੀ ਤੇ ਪੜੀ ਸੁਣੀ ਹੈ। ਹਾਂਜੀ ਬਾਲਕ, ਸੋਹਰੇ ਦੀ ਬਾਣੀ ਮੈਂ ਪੜੀ ਵੀ ਹੈ, ਮੈਂ ਸੁਣੀ ਵੀ ਹੈ, ਔਰ ਦਾਤਾ ਤੇਰੀ ਰਹਿਮਤ ਸਦਕਾ ਮੈਂ ਬਾਣੀ ਦਾ ਪਾਠ ਆਪ ਵੀ ਕਰਦਾ। ਹੁਣ ਅਸੀਂ ਰੋਜ਼ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਕਹਿ ਸੋਏ ਪੜ੍ਹਦੇ ਹਾਂ ਨਾ, ਇਹਦੇ ਚ ਕੋਈ ਦੋ ਰਾਏ ਤਾਂ ਨਹੀਂ ਵੀ ਮੈਂ ਨਹੀਂ ਪੜ੍ਹਦਾ। ਅੱਛਾ ਮੈਂ ਪੜ੍ਹਦਾ ਤੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ ਵੀ ਸਾਰਿਆਂ ਚ ਜੋਤ ਹੈ, ਪਰ ਕੀ ਮੈਨੂੰ ਮੇਰੇ ਭਰਾ ਚ ਜੋਤ ਨਜ਼ਰ ਆਉਂਦੀ ਹੈ? ਕੀ ਮੈਨੂੰ ਭੈਣ ਚ ਜੋਤ ਨਜ਼ਰ ਆਉਂਦੀ ਹੈ? ਕੀ ਮੈਨੂੰ ਹੋਰ ਰਿਸ਼ਤੇਦਾਰ ਜਾਂ ਸੱਜਣ ਮਿੱਤਰਾਂ ਚ ਜੋਤ ਨਜ਼ਰ ਆਉਂਦੀ ਹੈ? ਮੇਰਾ ਤਾਂ ਵੇਖਣ ਦਾ ਸਮੂਹ ਨਜ਼ਰੀਆ ਹੀ ਵੱਖਰਾ ਵੱਖਰਾ ਹੈ। ਤੇ ਫਿਰ ਮੈਂ ਹਰ ਰੋਜ਼ ਪੜ੍ਹਨਾ ਵੀ ਸਭ ਮੈਂ ਜੋਤ ਜੋਤ ਕਹਿ ਸੋਏ ਤਿਸ ਤੈ ਚਾਨਣ ਸਭ ਮੈਂ ਚਾਨਣ ਕੋਏ। ਫਿਰ ਮੇਰਾ ਪੜਿਆ ਹੋਇਆ ਜਾ ਕਿੱਥੇ ਰਿਹਾ? ਗੁਰੂ ਸਾਹਿਬ ਤੇ ਕਹਿੰਦੇ ਨੇ ਖੋ ਇਕੱਤਰ ਮਿਲੋ ਮੇਰੇ ਭਾਈ, ਭਰਾਵੋ ਇਕੱਠੇ ਹੋ ਜਾਓ। ਜੇ ਆਪਸ ਵਿੱਚ ਕੋਈ ਮਨ ਮੁਟਾਵ ਹੈ ਨਾ, ਇਕੱਠੇ ਬਹਿ ਕੇ ਦੂਰ ਕਰੋ, ਛੱਡੋ ਇਹਨਾਂ ਨੂੰ। ਵੇਖੋ ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ, ਕਹਿੰਦੇ ਜੇ ਸਿੱਖਾਂ ਚ ਆਪਸੀ ਝਗੜਾ ਹੋ ਜਾਏ ਨਾ, ਤੇ ਝਗੜਾ ਕਿੰਨੀ ਦੇਰ ਤੱਕ ਰਹਿਣਾ ਚਾਹੀਦਾ? ਸਾਡਾ ਤਾਂ ਬੜਾ ਲੰਮਾ ਚੱਲਦਾ ਖਿੱਚਦਾ ਕੰਮ ਹੈ ਨਾ, ਕਿਉਂਕਿ ਕੋਰਟ ਕਚਹਿਰੀ ਚ ਬਹਿ ਕੇ ਫਿਰ ਤੇ ਕੰਮ ਲੰਮਾ ਹੀ ਜਾਂਦਾ, ਤੇ ਕਈ ਵਾਰੀ ਕੋਰਟ ਕਚਹਿਰੀ ਦੇ ਚੱਕਰ ਬੰਦੇ ਹੀ ਆਪ ਹੀ ਨਿਪਟ ਜਾਂਦੇ ਨੇ। ਮਾਲਕ ਕਹਿੰਦੇ ਵੀ ਸਿੱਖ ਦਾ ਜੇ ਸਿੱਖ ਨਾਲ ਝਗੜਾ ਹੋ ਗਿਆ ਤੇ ਉਹ ਝਗੜਾ ਸ਼ਾਮ ਨੂੰ ਖਤਮ ਹੋ ਜਾਣਾ ਚਾਹੀਦਾ। ਸ਼ਾਮ ਨੂੰ ਕਿਵੇਂ ਖਤਮ ਹੋ ਜਾਣਾ ਚਾਹੀਦਾ? ਸ਼ਾਮ ਨੂੰ ਸਿੱਖ ਇੱਕ ਦੂਜੇ ਨੂੰ ਫਤਿਹ ਬੁਲਾ ਕੇ ਸੌਣ, ਤੇ ਫਤਿਹ ਦੇ ਉਦੋਂ ਹੀ ਬੁਲਾਵਾਂਗੇ ਜੇ ਅੰਦਰ ਲੋਕ ਮਨ ਮੁਟਾਵ ਖਤਮ ਹੋਣਗੇ। ਵੇਖੋ ਪਰ ਕੀ ਅੱਜ ਅਸੀਂ ਐਸਾ ਕਰਦੇ ਹਾਂ ਨਾ? ਅਸੀਂ ਤਾਂ ਸਗੋਂ ਨਾ ਬੜੇ ਮਾਣ ਨਾਲ ਕਹਿੰਦੇ ਲੈ ਮੈਂ ਤੈਨੂੰ ਬੁਲਾਉਂਦਾ ਹੀ ਨਹੀਂ, ਮੈਂ ਤੈਨੂੰ ਕਦਾ ਛੱਡਿਆ ਹੋਇਆ। ਅਗਲਾ ਵੀ ਫਿਰ ਸਵਾਦ ਲੈਂਦਾ ਹਾਂ ਕਿਰਕ ਤੋਂ ਤਾਂ ਛੱਡੇ ਕਦਾ ਲੈ ਚਾਰ ਸਾਹਿਬ ਨੂੰ ਵੀ ਮੈਂ ਤੈਨੂੰ ਬੁਲਾਏ ਕਿੱਡੀ ਬਾਤ ਰਹੀ ਹੈ, ਤੇ ਚਾਰ ਸਾਲ ਹੋ ਗਏ ਨੂੰ ਬੁਲਾਏ ਨੂੰ, ਪਰ ਚਾਰ ਸਾਹਿਬ ਨੂੰ ਮੈਂ ਇਹ ਗੱਲ ਰੋਜ਼ ਪੜ੍ਹਨਾ ਸਭ ਮੈਂ ਜੋਤ ਜੋਤ ਕਹਿ ਸੋਏ। ਮਾਲਕ ਤੇ ਸਰਬ ਜੀਆਂ ਮੈਂ ਏਕੋ ਜਾਣੈ। ਅੱਛਾ ਜਿਹੜਾ ਸਾਰਿਆਂ ਚ ਇੱਕ ਵੇਖ ਲੈਂਦਾ ਫਿਰ ਉਹਦੇ ਅੰਦਰੋਂ ਨਾ ਹੰਕਾਰ ਵੀ ਨਿਕਲ ਜਾਂਦਾ, ਤਾਂ ਹਉ ਮੈਂ ਕਹਿ ਨਾ ਕੋਈ, ਫਿਰ ਉਹ ਇਹ ਨਹੀਂ ਕਹਿੰਦਾ ਵੀ ਮੈਂ ਵੱਡਾ ਆ, ਮੈਂ ਬਾਹਲਾ ਹੀ ਸਿਆਣਾ ਨਾ, ਫਿਰ ਉਹ ਇਹ ਗੱਲ ਕਹਿੰਦੇ ਕਿ ਅੰਦਰੋਂ ਹਉ ਮੈਂ ਨਿਕਲ ਗਈ। ਤੇ ਸਤਿਗੁਰ ਨੇ ਕਿਹਾ ਵੀ ਪਰਮੇਸ਼ਰ ਦੇ ਨਾਲ ਦੂਜੀ ਰਾਵ ਤਾਂ ਹੀ ਹੋਣੀ ਹੈ, ਹਉ ਮੈਂ ਮੈਲ ਗਵਾਇਆ ਬਲਰਾਮ ਜੀ। ਇਹ ਲਾਵਾਂ ਨੂੰ ਸਿਰਫ ਅਸੀਂ ਵਿਆਹ ਤੱਕ ਨਾ ਸੀਮਤ ਰੱਖੀਏ, ਇਹ ਜਿਹੜਾ ਵਿਆਹ ਹੈ ਨਾ ਇਹ ਜੀਵਾਤਮਾ ਦਾ ਪਰਮਾਤਮਾ ਦੇ ਨਾਲ ਹੋਣਾ। ਬਾਬਾ ਕਬੀਰ ਸਾਹਿਬ ਕਹਿੰਦੇ ਹਨ ਕੋ ਕਬੀਰ ਮੋਹਿ ਵਿਆਹ ਚੱਲੇ ਹੈ, ਮੈਨੂੰ ਤੇ ਇਕਲਾ ਵਿਆਹ ਕੇ ਲੈ ਗਿਆ। ਨਿਰੀ ਜੀਵਾਤਮਾ ਦਾ ਉਸ ਪਰਮਾਤਮਾ ਦਾ ਵਿਆਹ ਹੋ ਗਿਆ, ਇਹ ਤਾਂ ਹੋਏਗਾ ਜਿੰਦਰੋ ਹੰਕਾਰ ਚੰਦਰੋ ਖੌਮੇ ਜਾਏਗੀ। ਇਸ ਕਰਕੇ ਸਭ ਕਹਿੰਦੇ ਨੇ ਮਨ ਕਾਹੇ ਭੁੱਲੇ ਮੁੜ ਵਾਲਾ, ਓਏ ਮੂਰਖ ਮਨਾ ਤੂੰ ਕਿਉਂ ਭੁੱਲਾ ਹੋਇਆ? ਹੁਣ ਤੇਰੇ ਹੱਲੇ ਮਨ ਮਟਾਵ ਮੁੱਕੇ ਨਹੀਂ, ਤੇਰੇ ਗਿਲੇ ਸ਼ਿਕਵੇ ਹੱਲੇ ਮੁੱਕੇ ਨਹੀਂ, ਤੇਰਾ ਹੰਕਾਰ ਹੱਲੇ ਮੁੱਕਿਆ ਨਹੀਂ, ਪਰ ਜੀਵਨ ਚ ਵੇਖ ਕਿੱਡਾ ਬਦਲਾਵ ਆ ਗਿਆ। ਉਹ ਬਦਲਾਵ ਕੀ ਸੀ? ਕੱਕੇ ਕੇਸ ਪੁਨਰ ਜਬ ਹੂਏ ਵਿਰਸਾ ਪੂਣੈ ਉਜਲਿਆ। ਅਸੀਂ ਕੱਪੜਾ ਧੋਣਾ ਹੋਵੇ, ਕੱਪੜੇ ਦੀ ਮੈਲ ਕੱਟਣੀ ਹੋਵੇ ਸਾਬਣ ਵਰਤਦੇ ਹਾਂ ਨਾ, ਸਰੀਰ ਦੀ ਮੈਲ ਕੱਟਣੀ ਹੋਵੇ ਤਾਂ ਵੀ ਸਾਬਣ ਵਰਤਦੇ ਹਾਂ, ਔਰ ਜਪਜੀ ਦੀ ਬਾਣੀ ਚ ਹਰ ਰੋਜ਼ ਅਸੀਂ ਪੜ੍ਹਦੇ ਹਾਂ ਜੇ ਸਾਬਣ ਲਈਏ ਉਹ ਧੋਏ ਪੜ੍ਹਦੇ ਹਾਂ, ਮੂਤ ਪਲੀ ਤੀ ਕੱਪੜ ਖੋਏ। ਔਰ ਸਤਿਗੁਰੂ ਕਹਿੰਦੇ ਨੇ ਵੇਖੋ ਕਮਾਲ ਦੀ ਗੱਲ, ਬਿਨਾਂ ਸਾਬਣ ਵਰਤਣ ਤੋਂ ਬਾਲ ਚਿੱਟੇ ਹੋ ਗਏ, ਸਾਬਣ ਨਹੀਂ ਵਰਤੇ ਐਨ ਬਾਲ ਚਾਂਦੀ ਵਾਂਗੂ ਚਮਕ ਰਹੇ। ਬਿਨ ਸਾਬਣ ਹੈ ਉਜਲਿਆ, ਬਿਨਾਂ ਸਾਬਣ ਤੋਂ
बिना साबण लाण तो केस जिहड़े ने तेरे चिट्टे हो गए ते चिट्टे कीदे वर्गे हो गए कमल वर्गे चिट्टे हो गए ककै केस कुंडल जब हुए मालिक कहंदे भाई कक्के करवाला जदों तेरे केस चिट्टे हो गए बिना साबण तो ही। बाबे ने बाणी दे अंदर भगतां नूं भी थां दित्ती। अच्छा फिर भगत भी बोलदे ने, अधिकार दिता मालिक ने भगतां नूं भी तुसीं भी बोलो। फिर भगत जी बोलदे ने की कहंदे ने, भगत जी कहंदे ने मालिक जी वेखो हालत की बन गई, नैनो नीर बहे तन खीना पए केस दुधवानी, दुध वर्गे चिट्टे हो गए केस, रुदा कंठ शब्द नहीं उचरा, अब क्या करे परानी। ऐ जीव हुण तू करेगा की, पाके बुढ़ापे ने आके घेरा पा लिया सारे पासे, हुण कला बुढ़ापा नहीं आया। पातशाह जी वचन करदे ने जमराजे के हे रुआए, माया के संगल बंद रहा। भाई परमेश्वर दे दूत आ गए ते दूतां ने आके क्या चल गए। भाई साहब जी ने कीर्तन द्वारा शब्द पढ़िया, कहां तै खटिया कहां गवाया, चलो शिताब दिमाग बुलाया, चल भाई मालक दे करे तैनू असीं लैण आए हां। मालक दे कोल फरमान आ वी फलाणे बंदे नूं लैके आओ, चल। कहिंदा भी तुसीं रुको थोड़ी देर, अद्धी रात मेरे कोल आओ, किसे भी होटल च तुसीं रहोगे तमशा च तुसीं रहोगे ਉਹ ਸਾਰਾ ਖਰਚਾ ਮੈਂ ਦਿਆ, ਅੱਜ ਦੀ ਰਾਤ ਮੈਨੂੰ ਦੇ ਦਿਓ। ਪਰ ਸੰਗਤ ਜੀ ਬਾਣੀ ਦਾ ਹੁਕਮ ਹੈ, ਜਿਨਕੀ ਚੀਰੀ ਦਰਗਾਹ ਪਾਟੀ ਤਿੰਨਾ ਮਰਨਾ ਭਾਈ। ਚੀਰੀ ਕਹਿੰਦੇ ਨੇ ਚਿੱਠੀ ਨੂੰ। ਅੱਜ ਨਾ ਅਸੀਂ ਕਿਤੇ ਬੈਠੇ ਸਾਂ ਤੇ ਮੈਂ ਕਿਹਾ ਵੀ ਅਸੀਂ ਇੱਥੇ ਬੜੇ ਭਾਗਾਂ ਵਾਲੇ ਹਾਂ। ਉਹ ਨੌਜਵਾਨ ਕਹਿੰਦਾ ਜੀ ਕਿਵੇਂ, ਮੈਂ ਕਿਹਾ ਅਸੀਂ ਦੋਵੇਂ ਚੀਜ਼ਾਂ ਵੇਖ ਲਈਆਂ, ਅਸੀਂ ਚਿੱਠੀਆਂ ਪਾਉਣ ਵਾਲਾ ਜ਼ਮਾਨਾ ਵੀ ਦੇਖਿਆ, ਮੇਲ ਕਰਨ ਵਾਲਾ ਜ਼ਮਾਨਾ ਵੀ ਦੇਖਿਆ, ਤੁਸੀਂ ਕੀ ਵੇਖਿਆ? ਕਹਿੰਦਾ ਅਸੀਂ ਤੇ ਮੇਲ ਵਾਲਾ ਹੀ ਦੇਖਿਆ, ਸਾਨੂੰ ਤੇ ਚਿੱਠੀਆਂ ਵਾਲਾ ਪਤਾ ਹੀ ਹੁੰਦਾ। ਮੈਂ ਕਿਹਾ ਪੁਰਾਣੇ ਸਮੇਂ ਚ ਪਤਾ ਕੀ ਹੁੰਦਾ ਸੀ, ਚਿੱਠੀ ਆਈ, ਹੁਣ ਬੱਚੇ ਨੇ ਲੈ ਕੇ ਬਜ਼ੁਰਗ ਨੂੰ ਫੜਾਈ ਤੇ ਬਜ਼ੁਰਗ ਨੇ ਚਿੱਠੀ ਵੇਖਦੇ ਹੀ ਖੋਲੀ ਵੀ ਨਹੀਂ, ਕਹਿੰਦਾ ਤੇ ਮਰੇ ਦੀ ਖਬਰ ਲੈ ਕੇ ਆਈ, ਚਿੱਠੀ ਪੜ੍ਹੇ ਬਗੈਰ ਦੱਸਦਾ ਮਰੇ ਦੀ ਖਬਰ ਲੈ ਕੇ ਆਈ। ਇੱਕ ਨਿਸ਼ਾਨੀ ਲਾਈ ਜਾਂਦੀ ਸੀ ਚਿੱਠੀ ਤੇ, ਉਹਨੂੰ ਨਾ ਸ਼ਹਿਰ ਤੋਂ ਪਾੜ ਦਿੱਤਾ ਜਾਂਦਾ ਸੀ, ਜਿਨਕੀ ਚੀਰੀ ਦਰਗਹਿ ਪਾਟੀ। ਉਹ ਚਿੱਠੀ ਫੱਟੀ ਵੇਖਦੇ ਕਹਿੰਦੇ ਸੀ ਤੇ ਮਰੇ ਦੀ ਖਬਰ ਲੈ ਕੇ ਆਏ। ਚਲੋ ਜੀ, ਇੱਕ ਚਿੱਠੀ ਦੂਜੀ ਆਈ ਜਿਹੜੀ ਖੁਸ਼ੀ ਦੀ ਖਬਰ ਲੈ ਕੇ ਆਈ, ਪੜ੍ਹੀ ਉਹ ਵੀ ਨਹੀਂ। ਉਹ ਚਿੱਠੀ ਦੇਖਦੇ ਹੀ ਕਹਿ ਦਿੰਦਾ ਲੈ ਵੀ ਆ ਚਿੱਠੀ ਖੁਸ਼ੀ ਦੀ ਖਬਰ ਲੈ ਕੇ ਆਈ। ਭਾਈ ਤੁਸੀਂ ਚਿੱਠੀ ਪੜ੍ਹੀ ਹੋਈ ਨਹੀਂ ਹੈ, ਖੋਲੀ ਨਹੀਂ ਹੈ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਖੁਸ਼ੀ ਦੀ ਖਬਰ ਲੈ ਕੇ ਆਈ ਹੈ? ਕਿਉਂਕਿ ਜਿਹੜੀ ਚਿੱਠੀ ਖੁਸ਼ੀ ਦੀ ਖਬਰ ਲੈ ਕੇ ਆਉਂਦੀ ਸੀ ਉਹ ਚਿੱਠੀ ਤੇ ਜਾਂ ਹਲਦੀ ਦੇ ਜਾਂ ਕੇਸਰ ਦੇ ਛਿੱਟੇ ਮਾਰ ਦਿੱਤੇ ਜਾਂਦੇ ਸਨ। ਉਹ ਛਿੱਟਾ ਵੇਖ ਕੇ ਕਹਿੰਦੇ ਸੀ ਲੈ ਬਈ ਇਹ ਤੇ ਖੁਸ਼ੀ ਦੀ ਚਿੱਠੀ ਹੈ, ਤੇ ਜਿਹੜੀ ਫੱਟੀ ਆਉਂਦੀ ਸੀ ਉਹ ਦੇਖਦੇ ਕਹਿੰਦੇ ਸੀ ਲੈ ਇਹ ਤੇ ਮਰੇ ਦੀ ਖਬਰ ਲੈ ਕੇ ਆਏ। ਵੇਖਿਆ ਬਾਣੀ ਦੇ ਅੰਦਰ ਕੀ ਬਚਨ ਹੈ, ਜਿਨਕੀ ਚੀਰੀ ਦਰਗਾਹ ਪਾਟੀ, ਜਿਨ੍ਹਾਂ ਦੀ ਚਿੱਠੀ ਫੱਟ ਗਈ ਨਾ ਉਹਨਾਂ ਦੀ ਮੌਤ ਪੱਕੀ, ਉਹਨਾਂ ਨੂੰ ਮਰਨਾ ਹੀ ਮਰਨਾ ਹੈ ਚਿੱਠੀ ਜੋ ਫੱਟ ਗਈ, ਭਾਵ ਕੇ ਮਾਲਕ ਦਾ ਹੁਕਮ ਆ ਗਿਆ। ਜਿਨਕੀ ਚੀਰੀ ਦਰਗਾਹ ਪਾਟੀ ਤਿੰਨਾ ਮਰਨਾ ਭਾਈ, ਜਮ ਰਾਜੇ ਕੇ ਹੇ ਰੁਆਏ। ਆ ਗਏ ਵੀ ਦੂਤ, ਉਹਨਾਂ ਨੇ ਫਿਰ ਕੀਤਾ ਕੀ, ਮਾਇਆ ਕੈ ਸੰਗਲ ਬੰਧ ਲਿਆ। ਉਹਨਾਂ ਨੇ ਫਿਰ ਕੀ ਕੀਤਾ ਜੀ, ਪਾ ਲਈਆਂ ਜੰਜੀਰਾਂ। ਦੇਖੋ ਜੰਮ ਜਿਹੜਾ ਹੈ ਨਾ ਉਹ ਜਦੋਂ ਬੰਨਦਾ ਹੈ ਉਹ ਮਾਇਆ ਦਾ ਸੰਗਲ ਪਾ ਦਿੰਦਾ, ਹੁਣ ਇਹ ਲੋਹੇ ਵਾਲਾ ਸੰਗਲ ਥੋੜੀ ਬੰਨਦਾ। ਮੈਂ ਤਾਂ ਕਿਤੇ ਤੁਹਾਨੂੰ ਭੁਲੇਖਾ ਹੋਵੇ ਵੀ ਜੰਮ ਸਾਨੂੰ ਲੋਹੇ ਦੇ ਸੰਗਲਾਂ ਚ ਪਾ ਕੇ ਜਗੜ ਕੇ ਲੈ ਕੇ ਜਾਂਦਾ, ਨਹੀਂ, ਜੰਮ ਜਿਹੜਾ ਉਹ ਮਾਇਆ ਦੇ ਸੰਗਲ ਪਾ ਦਿੰਦਾ ਹੈ, ਔਰ ਮਾਇਆ ਦੇ ਸੰਗਲ ਪਾ ਕੇ ਬੰਦੇ ਨੂੰ ਇੰਨਾ ਕੱਸ ਦਿੰਦਾ ਹੈ ਕਿ ਉਹ ਕਹਿੰਦਾ ਮੈਂ ਤਾਂ ਕੀ ਕਰਾਂ, ਨਿਕਲ ਨਹੀਂ ਸਕਦਾ, ਉਹ ਮਾਇਆ ਦੇ ਸੰਗਲਾਂ ਚੋਂ ਨਿਕਲ ਹੀ ਨਹੀਂ ਸਕਦਾ।
और ਤੁਸੀਂ ਸਾਹਿਬ ਜੀ ਦੀ ਬਾਣੀ ਦਾ ਇੱਕ ਬਚਨ ਹੋਰ ਸਾਂਝਾ ਕਰਦੇ ਆ। ਮਾਲਕ ਕਹਿੰਦੇ ਇੱਕ ਵਿਅਕਤੀ ਬਹੁਤ ਵੱਡਾ ਹੈ, ਸੰਸਾਰ ਚ ਉਹਦਾ ਅਸਲ ਰਸੂਖ ਹੀ ਬੜਾ ਹੈ, ਬੜਾ ਵੱਡਾ ਦੁਨੀਆਦਾਰ ਹੈ। ਪਰ ਸੰਗਤ ਜੀ, ਸਾਹਿਬ ਨੇ ਬਾਣੀ ਚ ਫਰਮਾਨ ਕੀਤਾ, ਵੱਡਾ ਹੋਆ ਦੁਨੀਦਾ ਗਲ ਸੰਗਲ ਘੱਤ ਚਲਾਇਆ, ਉਹਦੇ ਗਲ ਵਿੱਚ ਵੀ ਸੰਗਲ ਪੈ ਗਿਆ, ਪਾਇਆ ਜਮਾ ਨੇ ਪਾਤਾ। ਫਿਰ ਹੁਣ ਅੱਗੇ ਕਰਨੀ ਕੀਲ ਤੋਵਾ ਚੀਐ ਬੈਲੇ ਕਾ ਕਰ ਸਮਝਾਇਆ। ਉੱਥੇ ਫਿਰ ਕਰਨੀ ਬਾਕੀ ਜਾਂਦੀ ਹੈ ਵੀ ਤੂੰ ਕੀਤਾ ਕੀ ਹੈ, ਤੂੰ ਕਰ ਕੀ ਰਿਹਾ। ਤੂੰ ਜਦੋਂ ਮਾਇਆ ਦੇ ਸੰਗਲ ਪੈਂਦੇ ਆ ਨਾ ਜੀ, ਸਾਨੂੰ ਤੇ ਪਤਾ ਵੀ ਨਹੀਂ ਲੱਗਦਾ, ਸਾਨੂੰ ਬੰਧਨ ਪੈਂਦੇ ਨੇ, ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਨੂੰ ਬੰਧਨ ਪਏ ਹੋਏ ਨੇ, ਪਰ ਪੈਂਦੇ ਨੇ। ਇਹ ਫਿਰ ਪਤਾ ਕਿਵੇਂ ਲੱਗਦਾ ਹੈ? ਸੂਝਵਾਨਾਂ ਦੀ ਸੰਗਤ ਵਿੱਚ ਬੈਠੀਏ ਨਾ, ਫਿਰ ਪਤਾ ਲੱਗਦਾ ਹੈ। ਇੱਕ ਛੋਟੀ ਜਿਹੀ ਮੈਂ ਘਟਨਾ ਤੁਹਾਨੂੰ ਨਾਲ ਸਾਂਝੀ ਕਰਦੇ ਹਾਂ। ਪਿਤਾ ਗੁਰੂ ਰਾਮਦਾਸ ਜੀ ਦੇ ਨਾਲ ਉਹਨਾਂ ਦਾ ਪੁੱਤਰ ਪਿਰਥੀ, ਉਹਨਾਂ ਦਾ ਪੁੱਤਰ ਅਰਜੁਨ ਤੇ ਖੋਰ ਬਾਬਾ ਬੁੱਢਾ ਸਾਹਿਬ ਆਦਿਕ ਮੁਖੀ ਸਿੰਘ ਸਾਰੇ ਨਾ ਬਹਿ ਕੇ ਮਾਇਆ ਗਿਣ ਰਹੇ ਨੇ। ਥੋੜਾ ਦਿਨ ਜਿਹੜੇ ਗਰਮੀਆਂ ਦੇ ਨੇ, ਚਾਂਦੀ ਦਾ ਜਿਹੜਾ ਸਿੱਕਾ ਸੀ ਉਹਦੇ ਚੋਂ ਕਾਲਕ ਨਿਕਲਦੀ ਹੈ, ਤੇ ਜਦੋਂ ਦਸੀਆਂ ਗਿਣੋ ਤੁਸੀਂ, ਪੰਜੀਆਂ ਗਿਣੋ, ਜਦੋਂ ਉਹ ਪੋਟੇ ਜਿਹੜੇ ਕਾਲੇ ਹੋ ਜਾਂਦੇ ਨੇ। ਅੱਛਾ, ਹੁਣ ਜਦੋਂ ਗਿਣਦੇ ਗਏ ਪੋਟੇ ਕਾਲੇ ਹੋ ਗਏ, ਅਚਾਨਕ ਪ੍ਰਸੀਨਾ ਆਇਆ ਤੇ ਬਾਬੇ ਪ੍ਰਿਥੀ ਨੇ ਪ੍ਰਸੀਨਾ ਦਾ ਕਰਕੇ ਪੂੰਝ ਲਿਆ ਤੇ ਪਾਤਸ਼ਾਹ ਕਹਿੰਦੇ ਨੇ, ਪੁੱਤਰਾ ਤੂੰ ਮੂੰਹ ਕਾਲਾ ਕਰਵਾ ਲਿਆ, ਜਾਂ ਸ਼ੀਸ਼ੇ ਚ ਵੇਖ, ਇਹ ਜਿਹੜੀ ਮਾਇਆ ਹੈ ਨਾ, ਇਹ ਮੂੰਹ ਵੀ ਕਾਲਾ ਕਰਦੀ ਹੈ ਤੇ ਮਨ ਵੀ ਕਾਲਾ ਕਰਦਾ, ਪਤਾ ਨਹੀਂ ਲੱਗਣ ਦਿੰਦੀ। ਜਾਂ ਸ਼ੀਸ਼ੇ ਤੇ ਵੇਖ ਕੇ ਆ, ਜਦੋਂ ਜਾ ਕੇ ਸ਼ੀਸ਼ੇ ਤੇ ਵੇਖਿਆ ਵੀ ਵਾਕਈ ਮੂੰਹ ਤੇ ਕਾਲਕ ਲੱਗੀ, ਹੁਣ ਕਾਲਕ ਲੱਗੀ ਕਿੱਥੋਂ? ਮਾਇਆ, ਮਾਇਆ ਮਨ ਵੀ ਕਾਲਾ ਕਰ ਦਿੰਦੀ ਹੈ। ਤੇ ਸੰਗਤ ਜੀ, ਜਿਹਦਾ ਫਿਰ ਮਨ ਕਾਲਾ ਹੋ ਗਿਆ, ਉਹਦਾ ਤੇ ਮੂੰਹ ਕਾਲਾ ਕੋੜਾ ਹੀ ਹੋਣਾ ਹੈ, ਨਿਕਲ ਜਾਂਦੀ ਹੈ ਨਾ ਬੇਈਮਾਨੀ। ਫਿਰ ਬੰਦਾ ਮੂੰਹ ਲਕਾਉਂਦਾ ਫਿਰਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਹੁਣ ਹਾਲਤ ਇਹ ਬਣ ਗਈ ਕਿ ਜਮ ਰਾਜੇ ਕੀ ਹੇਰੂ ਆਏ ਮਾਇਆ ਕੈ ਸੰਗਲ ਬੰਧ ਲਿਆ। ਉਹਨੇ ਪਾਤੇ ਸੰਗਲ ਔਰ ਉਹਨੂੰ ਬੰਧਨਾਂ ਵਿੱਚ ਪਾ ਲਿਆ। ਬਸ ਹੁਣ ਬੰਧਨਾਂ ਵਿੱਚ ਪਿਆ ਹੋਇਆ ਜੀ ਫਿਰ ਭਟਕਦਾ ਹੈ। ਬੰਧਨ ਬੰਧ ਭਵਾਇਆ ਸੋਏ ਪਏ ਕਿਰਤ ਨੱਚੈ ਸਭ ਕੋਏ। ਅੱਛਾ, ਫਿਰ ਬੰਧਨਾਂ ਚ ਪਿਆ ਹੋਇਆ ਘੁੰਮਦਾ ਪਤਾ ਕਿਵੇਂ ਕਿਵੇਂ ਘੁੰਮਦਾ ਹੋਏਗਾ? ਗੁਰੂ ਸਾਹਿਬ ਨੇ ਇੱਕ ਲਿਸਟ ਬਣਾਈ ਹੈ ਔਰ ਉਸ ਲਿਸਟ ਦੇ ਵਿੱਚ ਨਾ ਸਾਰੀਆਂ ਘੁੰਮਣ ਵਾਲੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਸਤਿਗੁਰੂ ਨੇ। ਮੈਂ ਉਹ ਲਿਸਟ ਪੜ੍ਹਦਾ ਤੇ ਤੁਸੀਂ ਵੇਖੋ ਵੀ ਵਾਕਈ ਉਹ ਸਾਰੀਆਂ ਚੀਜ਼ਾਂ ਘੁੰਮਦੀਆਂ ਨੇ। ਨਾਨਕ ਜੀ ਨੇ ਬਚਨ ਕੀਤਾ, ਕੋਲੂ ਚਰਖਾ ਚੱਕੀ ਚੱਕ, ਕੋਲੂ ਘੁੰਮਦਾ, ਚਰਖਾ ਘੁੰਮਦਾ, ਚੱਕੀ ਘੁੰਮਦੀ ਹੈ, ਘੁਮਿਆਰ ਦਾ ਚੱਕ ਘੁੰਮਦਾ। ਕੋਲੂ ਚਰਖਾ ਚੱਕੀ ਚੱਕ ਥਲ ਵਾ ਰੋਲੇ ਬਹੁਤ ਆਨੰਦ। ਜਦੋਂ ਵਾਵ ਰੋਲਾ ਆਉਂਦਾ ਘੁੰਮਣ ਘੇਰੀ ਜਦੋਂ ਆਉਂਦੀ ਹੈ, ਬਵੰਡਰ ਜਦੋਂ ਆਉਂਦਾ ਉਹ ਵੀ ਘੁੰਮਦਾ। ਲਾਟੂ ਆਵਲਾ ਲਾਟੂ ਨੀ ਜਿਹੜਾ ਚਾਨਣਾ ਦਿੰਦਾ ਹੈ, ਇਹ ਹੁਣ ਲਾਟੂ ਵੀ ਪੁਰਾਣਿਆਂ ਨੇ ਵੇਖੇ ਆ। ਹੁਣ ਵਾਲਿਆਂ ਦੇ ਕੋਲ ਤੇ ਜੇ ਕੋਈ ਹੋਏਗਾ ਤੇ ਇਲੈਕਟ੍ਰੋਨਿਕ ਹੋਏਗਾ, ਜਦ ਮੈਂ ਤਾਂ ਨੀ ਵੇਖਿਆ। ਪਰ ਉਹ ਲਾਟੂ ਪੁਰਾਣਿਆਂ ਕੋਲੇ ਹੁੰਦਾ ਸੀ, ਰੱਸੀ ਪਾ ਕੇ ਨਾ ਉਹਨੂੰ ਘੁਮਾਇਆ ਜਾਂਦਾ ਸੀ ਲਾਟੂ ਦਾ, ਲਾਟੂ ਘੁੰਮਦਾ। ਲਾਟੂ ਮਧਾਣੀਆਂ, ਮਧਾਣੀ ਘੁੰਮਦੀ ਕਹਿੰਦੀ ਸੀ। ਹੁਣ ਭਾਵੇਂ ਬਿਜਲੀ ਵਾਲੀ ਲੈ ਲਓ ਤੇ ਭਾਵੇਂ ਤੁਸੀਂ ਪੁਰਾਣੀ ਰੱਸੀ ਵਾਲੀ ਲੈ ਲਓ, ਘੁੰਮਣਾ ਉਹਨੇ ਦੁੱਧੀ ਚ। ਲਾਟੂ ਮਧਾਣੀਆਂ ਅਨਗਾ, ਉਹ ਜਦੋਂ ਕੱਢਣਾ ਹੁੰਦਾ ਨਾ ਉਹਨਾਂ ਨੇ, ਕਿਰਸਾਣਾਂ ਨੇ ਫਸਲ ਦੇ ਵਿੱਚੋਂ ਦਾਣੇ ਕੱਢਣੇ ਹੁੰਦੇ ਨੇ, ਫਿਰ ਉਹ ਉਹਨੂੰ ਉਹਨਾਂ ਨੂੰ ਘੁਮਾਇਆ ਜਾਂਦਾ। ਉੱਥੇ ਪੰਖੀ ਪਾਉਂਦਿਆਂ ਲੈ ਨਾ ਸਾਹ, ਅਸੀਂ ਤੇ ਮਾੜਾ ਜਿਹਾ ਤੇਲ ਦੌੜ ਲਈਏ ਨਾ, ਹਾਏ ਸਾਹ ਚੜ ਗਿਆ, ਚੜ ਜਾਂਦਾ। ਤੇ ਪੰਛੀ ਵੇਖੋ, ਉਹ ਆਕਾਸ਼ ਤੇ ਉੱਡਦੇ ਘੁੰਮੀ ਜਾਂਦੇ ਨੇ, ਚੜਦਾ ਸਾਹ ਪੰਛੀ ਹੈ। ਉਹ ਪੰਛੀ ਸਾਡੇ ਕੋਲ ਖਾਂਦੇ ਨੀ ਨਾ ਰਾਜੇ ਨੇ, ਅਸੀਂ ਤਾਂ ਜੋ ਆਉਂਦਾ ਮਨਾ ਕਰਦੇ ਹੀ ਨਹੀਂ, ਚੱਲਣ ਦੋ ਕੰਮ ਸਾਡਾ। ਤੇ ਸਾਡੀ ਤੇ ਇੱਕ ਵਾਰੀ ਚੱਕੀ ਸਵੇਰੇ ਸਟਾਰਟ ਹੁੰਦੀ ਹੈ ਤੇ ਰਾਤ ਨੂੰ ਸੌਂਦੇ ਹਾਂ ਤੇ ਕਿਤੇ ਵਿਚਾਰੀ ਬਦਲ ਹੁੰਦੀ ਹੈ,
जे कि रात को 2:30 बजे तक जागते हो तो भी साढ़े चक्की चली जाती है। मेरे मालिक ने वर्णन किया, पंखी पौंदे लैना सा सुए चार पवाइए जंत नानक पौंदे गणत ना अंत। लाटू किन्ने चक्कर घूमता कि तुम पता, पक्षी किन्ना घूमता कोई है कि मालिक कहते बस फिर जो जीव भटकता है ना जी कि भी गिणती कोई नहीं बंधन च पिया हो। फिर साहब ने बाणी च एक होर वचन किया, कहते मैं जिदे को जावा भी मेरे बंधन कट दौ वो त्याग फसया हो। पर एक है जिहड़ा साडे बंधन कट सकता है, वो कौन है? फिर सतगुरु सिख के बंधन कट है, सतगुरु है। सतगुरु ने तो सानू पक्का ही हथियार दे रहे भी बंधन पै गया जदे कट देगा, बंधन पै गया जदे कट देगा। पर वो हथियार जिहड़ा है रब्बी बाणी दे ज्ञान दा। इस तो अगे सतगुरु पातशाह जी ने खखे अखर द्वारा वचन किया, खख है खुंदकार शाया लम्मा कर खरीद जिन खर्च दिया। खुंदकार ये शब्द ना बाणी च दो बारी आया है, खखा है खुंदकार शाह आलम। एक बारी भगत नामदेव जी ने वरतिया, तुसी बड़ी बारी शब्द सुनिया होएगा, मैं अंदुले की टेक तेरा नाम खुंदकारा। भगत नामदेव जी और दूजी बारी ये शब्द वरतिया नानक जी ने, पातशाह जी ने वचन किया, ओ खुदावंद ओ करतार शाह मालक आरम की दुनिया जो सारी दुनिया का मालक है। हुण उस मालक ने किया की, उस मालक ने मनुख नू सेवक बना के संसार दे विच श्वासन की पूंजी दे के खर्च दे के भेजिया। जिवें साडे मां बाप नहीं करदे भी काका जां धीए आ पैसे लै जा आ सौदा लै आ। अच्छा जे तां साडा धी पुत सौदा लै के आ जे पहली बार च वधिया फिर तैनूं मिलदी है शाबाश, पुत मेरा सियाणा हो गया। ते जे ओह चुक के लियावे गलत फिर की हुंदा, इन्नी पैरी मुड़ जा फिर दुबारा भेजिया, ओह दुबारा फिर गलत चुक लिया चल मुड़ के वापस। अच्छा जो साढ़े दो तीन चक्कर लग जाने ना असि औखे हो जाते, मैं नहीं हूं जाना जाना चाहे भी चक्कर मराई जाते हो। तो फिर माँ बाप कहते भी काका जे तू चक्कर तू बचना है तो फिर भाई जो मंगाया वो लैके आ। अच्छा हम हों पता की है, दुकाना ना चेक देंगे कई बार, क्योंकि उन्होंने तो बस दरा तू सौदा देना अपने पैसे तक मतलब है। वो कहता मैं की करा दुकानदार ने देता, फिर बापू जाता ना दुकानदार को चंगी, फिर दुकानदार की सेवा होती है फिर भी तेरे को जो चीज मंगी है वो है तो दे दे, नहीं तो जवाब दे दे। पर मेरा गुरु जेड़ा है ना है ये भी दुकानदार ही है, ये बाबे नानक की हट्टी का मालिक है, गुरु ग्रंथ साहब ये गलत सौदा नहीं देता ना। आप अपने हुक्मनामा सरवणी किया ना, जो मांगे ठाकुर अपने ते सोई सोई देवे, जिन्हें जो मंगे वो सौदा वही देता है। गलत चीज नहीं मेरा मालिक देता, ख्याल रखा। जे तुसी ना मंगोगे मालिक ने तुहानू नाम दे देना है, जे तुसी कहोगे पातशाह मैनू सिख्या चाहिए है मालिक ने तुहानू सिख्या दे देनी है। जे आप कहोगे दाता जी मैनू तुसी केसां दी दात मालक जो मंगोगे मिल जाएगा, मेरा मालक गलत सौदा नहीं देता। और एक चीज होर बेनती करते हैं, जेड़ा मेरे सतगुरु को सौदा लैके जाता है उन्होंने मुड़ के बदलाव भी नहीं होना पैंदा कि पातशाह तुसी सौदा गलत देता मैनू तां चाहिए नहीं सी ना, क्योंकि नानक दे घर दा असूल है तू कौन है? कहिंदा जी मैं लैणा है। मालक कहते मैं देना है, तो जो कह भी मैं नहीं लेना तो मालक ने नहीं देना, तुसी दूर ना जाओ। हम एक कड़ा प्रसाद की देख वरते कि
ਤੇ ਜਦੋਂ ਵਰਤਾਉਣ ਵਾਲਾ ਸਾਡੇ ਕੋਲੇ ਆਵੇ ਭਾਈ ਪ੍ਰਸ਼ਾਦ ਅਸੀਂ ਹੱਥ ਜੋੜ ਦਈਏ ਨਹੀਂ ਲੈਣਾ ਕਿਉਂਕਿ ਮਜਾਕ ਨਾ ਸਾਨੂੰ ਧੱਕੇ ਨਾਲ ਦੇ ਦੇਣਾ ਤੁਸੀਂ ਲੰਗਰ ਚ ਬਹਿ ਕੇ ਪ੍ਰਸ਼ਾਦਾ ਛਕ ਰਹੇ ਹੋ ਤੁਸੀਂ ਕਹਿੰਦੇ ਨਾ ਭਾਈ ਫਤਿਹ ਮੈਂ ਨਹੀਂ ਲੈਣਾ ਉਹਦੀ ਮਜਾਕ ਆ ਤੁਹਾਨੂੰ ਪ੍ਰਸ਼ਾਦਾ ਦੇਣਾ ਨਹੀਂ ਇੱਥੇ ਤੇ ਜਿਹੜਾ ਲੈਣਾ ਹੈ ਉਸ ਨੂੰ ਮਿਲਣਾ ਹੁਣ ਉਸ ਅਕਾਲਪੁਰਖ ਨੇ ਕੀਤਾ ਕਿ ਖੱਖਾ ਖੁਦ ਕਾਰ ਸ਼ਾਹ ਆਲਮ ਕਰ ਖਰੀਦ ਜਿਨ ਖਰਚ ਦੀਆ ਜਿਵੇਂ ਪਹਿਲੇ ਗੁਲਾਮ ਖਰੀਦੇ ਜਾਂਦੇ ਸਨ ਇੱਦਾਂ ਮੇਰੇ ਮਾਲਕ ਨੇ ਬਚਨ ਕੀਤਾ ਵੀ ਜਿਹੜਾ ਮਾਲਕ ਦੇ ਘਰ ਦਾ ਸੇਵਕ ਬਣ ਗਿਆ ਹੁਣ ਸੇਵਕ ਬਣਨਾ ਤੇ ਮਾਲਕ ਦੇ ਦਰ ਵਿਕਣਾ ਪਏਗਾ ਨਾ ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਛਪਾ ਕਰ ਤੋ ਖਜੂਰ ਨੇ ਬਚਨ ਕੀਤਾ ਫਿਰ ਮੇਰੇ ਮਾਲਕ ਨੇ ਕੀਤਾ ਕਿ ਜਿਨ ਖਰਚ ਦੀਆ ਜਿਹਨੇ ਸਵਾਸਾਂ ਦੀ ਪੂੰਜੀ ਦੇ ਦਿੱਤੀ ਔਰ ਸਾਨੂੰ ਡਿਊਟੀ ਕੀ ਲਾਤੀ ਰਤਨ ਜਵੇਗਰ ਬਨਜਨ ਆਇਓ ਵੀ ਤੂੰ ਰਤਨ ਜਵਰਾ ਕੀਮਤੀ ਚੀਜ਼ਾਂ ਲੈ ਕੇ ਆਉਣੀਆਂ ਨੇ ਤੇ ਅਸੀਂ ਲੈ ਕੇ ਕੀ ਚੱਲੇ ਕਾਲਰ ਰਾਤ ਚਲਾਇਓ ਹੁਣ ਮੰਗਾਏ ਤੁਸੀਂ ਰਤਨ ਤੇ ਥੈਲਾ ਭਰ ਲਿਆ ਕੋਇਲਿਆਂ ਦਾ ਤੇ ਕਿਹੜਾ ਮਾਂ ਬਾਪ ਨੂੰ ਪ੍ਰਵਾਨ ਕਰੇਗਾ ਤੇ ਫਿਰ ਉਹ ਕਹਿੰਦੇ ਨਾ ਕਰਦੇ ਕੁੱਟ ਕੁੱਟ ਖਾਣ ਵਾਲੇ ਕੰਮ ਤੋਂ ਤੂੰ ਮਾਫ਼ ਕਰਦਾ ਫਿਰ ਤੂੰ ਮੰਗਾਉਂਦੇ ਕੀ ਆ ਤੇ ਤੂੰ ਲੈ ਕੇ ਕੀ ਆ ਜਾਂਦਾ ਇਸ ਤੋਂ ਅੱਗੇ ਫਿਰ ਪਾਤਸ਼ਾਹ ਜੀ ਨੇ ਬਚਨ ਕੀਤਾ ਬੰਧਨ ਜਾ ਕੇ ਸਭ ਜਗ ਬੰਧਿਆ ਅਬਰੀਕਾ ਨਹੀਂ ਹੁਕਮ ਪਿਆ ਉਸ ਮਾਲਕ ਦੇ ਇੱਥੇ ਹੁਕਮ ਦਾ ਭਾਵ ਹੈ ਬੰਧਨ ਇੱਥੇ ਬੰਧਨ ਦਾ ਭਾਵ ਹੈ ਹੁਕਮ ਮਾਲਕ ਦੇ ਹੁਕਮ ਚ ਸਾਰੇ ਸੰਸਾਰ ਦੇ ਜੀਵ ਬੱਝੇ ਹੋਏ ਫਿਰ ਬੇਨਤੀ ਕਰਾਂ ਬੰਧਨ ਜਾ ਕੇ ਸਭ ਜਗ ਬੰਧੇ ਜਿਹਨੇ ਸਾਰੇ ਜਗਤ ਦੇ ਜੀਵਾਂ ਨੂੰ ਸਾਰੀ ਕਾਇਨਾਤ ਨੂੰ ਆਪਣੇ ਹੁਕਮ ਦੇ ਬੰਧਨ ਚ ਬੰਨਿਆ ਹੋਇਆ ਅੱਛਾ ਫਿਰ ਅਗਲੀ ਗੱਲ ਸਾਹਿਬ ਕਹਿੰਦੇ ਨੇ ਅਮਰੀਕਾ ਨੇ ਹੁਕਮ ਪਾਇਆ ਹੋਰ ਕਿਸੇ ਦਾ ਹੁਕਮ ਚੱਲਦਾ ਹੀ ਨਹੀਂ ਹੋਰ ਕਿਸੇ ਦਾ ਹੁਕਮ ਇਸ ਕਰਕੇ ਨਹੀਂ ਚੱਲਦਾ ਕਿਉਂਕਿ ਹੋਰ ਕੋਈ ਤੇਰੇ ਵਰਗਾ ਹੈ ਹੀ ਨਹੀਂ ਤੁਦ ਬਿਨ ਦੂਜਾ ਨਾ ਹੀ ਕੋਈ ਤੂੰ ਕਰਤਾਰ ਕਰਨ ਸੁਖ ਹੋਏ ਦਾਤਾ ਤੇਰੇ ਵਰਗਾ ਕੋਈ ਹੈ ਹੀ ਨਹੀਂ ਜਿਹਦਾ ਹੁਕਮ ਸਾਰੇ ਸੰਸਾਰ ਤੇ ਚੱਲਦਾ ਹੋਵੇ ਇਸ ਕਰਕੇ ਨਾਨਕ ਜੀ ਨੇ ਸਾਨੂੰ ਬਾਣੀ ਦੇ ਰਾਹੀਂ ਸੁਨੇਹਾ ਦਿੱਤਾ ਜਿਹੜਾ ਮਾਲਕ ਦੇ ਹੁਕਮ ਨੂੰ ਬੁੱਝ ਲੈਂਦਾ ਉਹਦੇ ਅੰਦਰੋਂ ਹੰਕਾਰ ਮੁੱਕ ਜਾਂਦਾ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਮੈਂ ਕਹਿ ਨਾ ਕੋਈ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਾਡੇ ਸਾਰਿਆਂ ਤੇ ਰਹਿਮਤ ਕਰਨ ਅਸੀਂ ਗੁਰੂ ਕੀ ਬਾਣੀ ਤੋਂ ਗਿਆਨ ਲੈ ਕੇ ਰੱਬ ਜੀ ਨਾਲ ਆਪਣੀ ਡੂੰਘੀ ਸਾਂਝ ਪਾ ਕੇ ਆਪਣਾ ਜੀਵਨ ਸਵਾਰਨ ਵਾਲੇ ਬਣ ਸਕੀਏ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ ਵਿਚਾਰ ਦੇ ਦੌਰਾਨ ਹੋਈਆਂ ਫੁੱਲਾਂ ਮੇਰੀਆਂ ਜਾਣ ਕੇ ਮੇਰੀ ਚੋਲੀ ਪਾ ਦੇਣੀਆਂ ਉਪਦੇਸ਼ ਗੁਰੂ ਘਰ ਜਾਣ ਫਿਰ ਵਸਾਉਣਾ ਅਰਦਾਸ ਕਰਨ ਅਸੀਂ ਸਮੱਖਣੀ ਪਾਤਸ਼ਾਹ ਦੇ ਰਿਸ਼ਮਤ ਬਖਸ਼ਾਂ ਤਾਂ ਕਿ ਜੋ ਧੰਗ ਨਾਲ ਗੁਰਮੁਖਾਂ ਡੀਲਾ ਸੇ ਤੁਰਦੇ ਕੋਈ ਗੁਰੂ ਗ੍ਰੰਥ ਗੁਰੂ ਪੰਥ ਦੀ ਸੇਵਾ ਚੜ੍ਹਦੀ ਗੁਰਾਨਾ ਕਰ ਸਕੀਏ ਬਖਸ਼ੋ ਸ਼ੀਸ਼ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਤ ਕਲੀ ਮਹਿਲਾ ਤੀਜਾ ਆਨੰਦ ਕੁਆ